ਵਸਦੇ ਘਰਾਂ ਨੂੰ ਜਿਹੜੇ ਤੁਰ ਗਏ ਉਜਾੜ ਕੇ ਮੈਂ ਸੁਣਿਆ ਉਹ ਰਹਿੰਦੇ ਆ ਗਵਾਂਢ ਵਿੱਚ ਯਾਰ ਦੇ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ ਲਫ਼ਜ਼ਾਂ ਰਾਹੀਂ ਪੇਸ਼ ਕਰਨ ਲੱਗਿਆ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਕਿ ਆਵਾਜ਼ ਸਮਝ ਆ ਰਹੀ ਆ ਪ੍ਰੋਪਰ ਬਸ ਸਹੀ ਆ ਸਜਣੋ ਆ ਗਿਆ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ ਰੰਗ ਕਰਤਾਰ ਦੇ ਇਹ ਲਾਈਨ ਚੇਤੇ ਰੱਖਿਓ ਰੰਗਾਂ 'ਚੋਂ ਇੱਕ ਰੰਗ ਹੈ ਪੰਜਾਬ ਦਾ 19 ਸਾਲਾਂ ਦਾ ਇੱਕ ਜਵਾਨ ਮੁੰਡਾ ਨਸ਼ੇ ਕਰਕੇ ਮਰਿਆ ਕੋਈ ਟੀਕਾ ਲਾ ਕੇ ਮਰਿਆ ਨਾਲ ਦੇ ਸੱਜਣ ਨਾਲ ਨਹਿਰ 'ਤੇ ਗਿਆ ਦੋਵਾਂ ਨੇ ਟੀਕਾ ਲਾਇਆ ਰੰਗ ਕਰਤਾਰ ਦੇ ਚੇਤੇ ਰੱਖਿਓ ਟੀਕਾ ਲਾ ਕੇ ਕਹਿੰਦੇ ਇੱਕ ਨੇ ਤਾਂ ਸਰਿੰਜ ਕੱਢ ਲਈ ਦੂਜੇ ਤੋਂ ਨਿਕਲੀ ਨਹੀਂ ਦੂਜੇ ਤੋਂ ਨਹੀਂ ਨਿਕਲੀ ਜਾਨ ਨਿਕਲ ਗਈ ਚੱਕ ਕੇ ਘਰੇ ਲਿਆਏ ਨਹਾਈ ਧੋਈ ਹੋਈ ਸੋਹਣੇ ਬਸਤਰ ਪਾਏ ਜਾਂਦੀ ਯਾਰ ਦੇ ਔਰ ਜਦੋਂ ਚੱਕਿਆ ਨਾ ਬਾਈ ਜੀ ਸਿਵਿਆਂ ਵੱਲ ਨੂੰ ਚਾਰ ਮੋਢੇ ਲੱਗੇ ਔਰ ਪੰਜਾਬ ਵਾਲਿਓ ਹਾਦਸਾ ਇਹ ਹੈ ਕਿ ਉਹਨਾਂ ਚਾਰ ਮੋਢਿਆਂ 'ਚੋਂ ਇੱਕ ਮੋਢਾ ਉਸੇ 19 ਸਾਲ ਦੇ ਪੁੱਤ ਦੇ ਬਾਪ ਦਾ ਮੋਢਾ ਹੈ ਉਹਦੇ ਬਾਪ ਦਾ ਮੋਢਾ ਹੈ ਇਹੋ ਜਿਹੀ ਸਭਾ 'ਚ ਚੇਤੇ ਆਉਂਦਾ ਕਿ ਇੱਕ 19 ਸਾਲ ਦਾ ਉਹ ਪੁੱਤ ਹੈ ਜਿਹੜਾ ਚਿੱਟੇ ਕਰਕੇ ਆਪਣੀ ਜਾਨ ਦੇ ਕੇ ਗਿਆ ਨਸ਼ੇ ਕਰਕੇ ਇੱਕ ਉਹ ਹੈ 19 ਸਾਲ ਦਾ ਸ਼ਹੀਦ ਕਰਤਾਰ ਸਿੰਘ ਸਰਾਭਾ 19 ਸਾਲਾਂ ਦੀ ਉਹਨਾਂ ਦੀ ਉਮਰ ਸੀ ਇੱਕ ਪਾਸੇ ਉਹ ਕੀ ਕਰਕੇ ਗਏ ਸਾਲ 19 ਹੋਈ ਹੈ ਤਾਂ ਜਦੋਂ ਚੱਕ ਲਿਆ ਨਾ ਸਿਵਿਆਂ ਵੱਲ ਨੂੰ ਤਾਂ ਜੋ ਉੱਥੇ ਮਾਂ ਭੈਣ ਚਾਚੀਆਂ ਤਾਈਆਂ ਮਾਮੀਆਂ ਮਾਸੀਆਂ ਵੀਰ ਭਰਾ ਸਾਕ ਸੰਬੰਧੀ ਜੋ ਉਸ ਵੇਲੇ ਦਾ ਆਲਮ ਸੀ ਪਾਸੇ ਇੱਕ ਸੂਤਰਧਾਰ ਖੜਾ ਹੈ ਉਹ ਆਪਣੇ ਲਫ਼ਜ਼ਾਂ ਰਾਹੀਂ ਪੇਸ਼ ਕਰਨ ਲੱਗਿਆ ਕਿ ਜਵਾਨ ਪੁੱਤ ਦੀ ਅਰਥੀ ਜਾ ਰਹੀ ਹੈ ਅਤੇ ਉਹ ਕੀ ਕਹਿੰਦਾ ਪਾਸੇ ਖੜਾ ਕਹਿੰਦਾ ਜਿਹਦਾ ਪੁੱਤ ਉਹ ਲਟੈਣ ਜਿਹਾ ਉਹ ਸਿਵਿਆਂ ਨੂੰ ਚੱਲਿਆ ਮਾਂ ਦਾ ਵਿਰਲਾਪ ਵੇਖੋ ਜਾਂਦਾ ਨਹੀਂ ਉਹ ਚੱਲਿਆ ਮਾਂ ਰੋਂਦੀ ਐ ਜਿਹਦਾ ਪੁੱਤ ਉਹ ਲਟੈਣ ਜਿਹਾ ਉਹ ਸਿਵਿਆਂ ਨੂੰ ਚੱਲਿਆ ਮਾਂ ਦਾ ਵਿਰਲਾਪ ਵੇਖੋ ਜਾਂਦਾ ਨਹੀਂ ਉਹ ਚੱਲਿਆ ਉਹ ਕਿਵੇਂ ਕੰਧਾਂ ਨਾਲ ਮਾਰਦੀ ਹੈ ਟੱਕਰਾਂ ਪੁੱਤ ਜਿਹੜੀ ਮਾਂ ਦਾ ਮਰੇ ਵੀਰੋ ਹਾੜਾ ਹਾੜਾ ਉਹ ਸਾਂਭਲੋ ਜਵਾਨੀਆਂ ਮਾਂ ਰੋ ਰੋ ਕੇ ਅਰਜ਼ਾਂ ਕਰੇ ਉਹ ਵੀਰੋ ਹਾੜਾ ਹਾੜਾ ਸਾਂਭਲੋ ਜਵਾਨੀਆਂ ਮਾਂ ਮੇਰੀ ਰੋ ਰੋ ਕੇ ਅਰਜ਼ਾਂ ਮਾਂ ਕਿਉਂ ਕਹਿੰਦੀ ਹੈ ਕਿਉਂਕਿ ਇਹ ਗੁਰੂਆਂ ਤੇ ਪੀਰਾਂ ਤੇ ਇਹ ਯੋਧਿਆਂ ਦੀ ਧਰਤੀ ਜਾਂਦੀ ਹੈ ਜਵਾਨੀ ਕਿਵੇਂ ਨਸ਼ਿਆਂ 'ਚ ਗਰਕੀ ਇਹ ਗੁਰੂਆਂ ਤੇ ਪੀਰਾਂ ਤੇ ਇਹ ਯੋਧਿਆਂ ਦੀ ਧਰਤੀ ਜਾਂਦੀ ਆ ਜਵਾਨੀ ਕਿਵੇਂ ਨਸ਼ਿਆਂ 'ਚ ਗਰਕੀ 2.5 ਇੰਚ ਦੀ ਸਰਿੰਜ ਖੂੰਜੇ ਲਾ ਗਈ ਪੰਜਾਬ ਵਾਲਿਓ ਸਾਨੂੰ 2.5 ਇੰਚ ਦੀ 2.5 ਇੰਚ ਦੀ ਸਰਿੰਜ ਖੂੰਜੇ ਲਾ ਗਈ ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ ਉਹ ਵੀਰੋ ਹਾੜਾ ਹਾੜਾ ਉਹ ਸਾਂਭਲੋ ਜਵਾਨੀਆਂ ਔਰ ਅਗਲੀ ਬਾਤ ਚੱਕੀ ਨੂੰ ਨਹੀਂ ਉਹ ਪਤਾ ਕਿੱਥੇ ਰਹਿੰਦੇ ਨੇ ਸਮੈ ਕੀਏ ਹਾਂ ਮੇਰੇ ਪਿੰਡ ਦੀ ਵੋਟ 1500 ਹੈ ਔਰ 1500 ਦੇ 1500 ਕੋਲੇ ਅੱਜ ਕੱਲ੍ਹ ਟੁੱਕ ਜੇ ਚੱਕੇ ਹੋਏ ਹੈ ਜਿਹਦੇ 'ਚ ਫੇਸਬੁੱਕ ਚੱਲਦੀ ਹੈ ਜਿਹਦੇ 'ਚ ਯੂਟਿਊਬ ਚੱਲਦਾ ਹੈ ਜਿਹਦੇ 'ਚ ਬਹੁਤ ਕੁਛ ਚੱਲਦਾ ਹੈ ਔਰ ਉਹ ਇਕੱਲਾ ਇਕੱਲਾ ਬੰਦਾ ਦੁਨੀਆ ਦਾ ਜਾਣਕਾਰ ਹੈ ਹੁਣ ਜੇ ਮੈਂ ਆਖਾਂ ਕਿ ਮੇਰੇ ਪਿੰਡ ਦਾ ਮੈਨੂੰ ਪਤਾ ਨਹੀਂ ਪਰ ਮੈਂ ਸਾਰੇ ਮੁਲਕ ਬਾਰੇ ਜਾਣਦਾ ਹਾਂ ਤਾਂ ਮੈਂ ਝੂਠ ਬੋਲਦਾ ਹਾਂ ਇਸ ਕਰਕੇ ਪਤਾ ਸਭ ਨੂੰ ਹੈ ਕਿ ਕਿਹੜੀ ਵਾਹ ਕਿੱਧਰ ਦੀ ਲੰਘ ਕੇ ਅਤੇ ਕਿੱਥੇ ਵੜਦੀ ਹੈ ਪਰ ਰੌਲਾ ਇਹ ਹੈ ਜਿਹੜੀ ਅਗਲੀ ਲਾਈਨ ਆਉਣ ਵਾਲੀ ਹੈ ਨਾ ਇਹੀ ਚੇਤਾਵਨੀ ਹੈ
ਕੱਕੀ ਨੂੰ ਨਹੀਂ ਉਹ ਪਤਾ ਕਿੱਥੇ ਰਹਿੰਦੇ ਨੇ ਸਮੇਂ ਕੀ ਹੈ ਕਿਹਦੀ ਸ਼ਹਿ ਤੇ ਸ਼ਰੇਆਮ ਵੇਚਦੇ ਬਲੈ ਕੀ ਹੈ ਹਾਂ ਕਿਹਨੂੰ ਨਹੀਂ ਉਹ ਪਤਾ ਕਿੱਥੇ ਰਹਿੰਦੇ ਨੇ ਸਮੇਂ ਕੀ ਹੈ ਕਿਹਦੀ ਸ਼ਹਿ ਤੇ ਸ਼ਰੇਆਮ ਵੇਚਦੇ ਬਲੈ ਕੀ ਹੈ ਲਾਈਨ ਅਗਲੀ ਹੈ ਮਾਲਕਾ ਫੇਰ ਪੱਲੇ ਪਛਤਾਇਆ ਕੁਝ ਪੈਣਾ ਨਹੀਂ ਇਹ ਕੱਲਾ ਕੱਲਾ ਮੋਢਾ ਜ਼ਿੰਮੇਵਾਰ ਹੈ ਕੱਲਾ ਕੱਲਾ ਜਦੋਂ ਮੋੜ ਤੇ ਅਖਬਾਰ ਪੜ੍ਹ ਕੇ ਸੁਣਾਉਂਦਾ ਨਾ ਇੱਕ ਬੰਦਾ ਕਿ ਯਾਰਾ ਨਾਭੇ ਦੇ ਨਾਲ ਦੇ ਪਿੰਡ ਦਾ ਜਵਾਨ ਮੁੰਡਾ ਸੀ ਨਸ਼ੇ ਨਾਲ ਮਾਰਿਆ ਗਿਆ ਮੇਰੇ ਵਰਗੇ ਉੱਥੇ 15-20 ਖੜੇ ਆ ਗਧਾ ਬਰਾਕ ਆਉਂਦਾ ਉਹਨਾਂ ਨੂੰ ਉੱਤੋਂ ਉਹ ਮਗਰਮੱਛ ਦੇ ਹੰਝੂ ਵਾਲਾ ਕੰਮ ਵੀ ਯਾਰ ਬਹੁਤ ਮਾੜਾ ਹੋਇਆ ਪਰ ਐਕਚੁਅਲ 'ਚ ਅੰਦਰ ਨਹੀਂ ਲੱਗਦਾ ਕਿ ਮਾੜਾ ਹੋਇਆ ਮਾੜਾ ਉਹਦੇ ਲੱਗੂ ਜਿੱਦੇ ਫੇਰ ਪੱਲੇ ਪਛਤਾਇਆ ਕੁਝ ਪੈਣਾ ਨਹੀਂ ਓਏ ਅੱਗ ਲੱਗੂ ਜਦੋਂ ਆਵਦੇ ਘਰੇ ਓ ਵੀਰੋ ਹਾੜਾ ਹਾੜਾ ਓਏ ਸਾਂਭ ਲੋ ਜਵਾਨੀਆਂ ਓ ਮਾਂ ਮੇਰੀ ਰੋ ਰੋ ਓ ਪਿਓ ਮੇਰਾ ਰੋ ਰੋ ਓ ਭੈਣ ਮੇਰੀ ਰੋ ਰੋ ਕੇ ਅਰਜ਼ਾ ਪੰਜਾਬ ਮੇਰਾ ਰੋ ਰੋ ਕੇ ਅਰਜ਼ਾ ਕਰੇ ਓ ਇਹਨੂੰ ਕਹਿੰਦੇ ਆ ਇੱਕ ਪਤੇ ਦੀ ਗੱਲ ਕਰ ਲਾਂ ਸਿੱਧਰੀ ਜੀ ਬਾਤ ਹੈ ਕਿ ਮਸਲੇ ਵਿਚਾਰੇ ਜਾਂਦੇ ਆ ਕਿਸੇ ਵੀ ਮੁਲਕ 'ਚ ਕਿ ਫਲਾਨਿਆਂ ਦਾ ਮੁੰਡਾ ਨਸ਼ਾ ਕਰਿਆ ਅਤੇ ਮਰ ਗਿਆ ਜਾਂ ਕਹਿ ਦਿਓ ਵੀ ਵਿਆਹ 'ਤੇ ਗਿਆ ਸੀ ਕਿਤੇ ਯਾਰ ਦੋਸਤ ਦੇ ਉੱਥੋਂ ਸ਼ਰਾਬ ਜ਼ਿਆਦਾ ਪੀ ਲਈ ਰਾਤ ਨੂੰ ਦੋਸਤਾਂ ਨੇ ਬਹੁਤ ਰੋਕਿਆ ਵੀ ਨਾ ਜਾ ਤੜਕੇ ਜਾਵਣੀ ਕਹਿੰਦੇ ਰੁਕਿਆ ਨਹੀਂ ਚੱਲ ਪਿਆ ਰਸਤੇ 'ਚ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਅਤੇ ਮਰ ਗਿਆ ਮੁੰਡਾ ਚਰਚਾ ਪਤਾ ਸਮਾਜ ਕਿਹੜੀ ਗੱਲ ਦੀ ਕਰਦਾ ਹੈ ਕਿ ਜੇ ਸ਼ਰਾਬ ਨਾ ਪੀਤੀ ਹੁੰਦੀ ਜਾਂ ਰਹਿ ਪੈਂਦਾ ਤਾਂ ਯਾਰ ਵੱਧ ਜਾਣਾ ਸੀ ਤਾਂ ਬਾਬੇ ਇੱਕ ਪਾਸੇ ਤਾਂ ਇਹ ਹੈ ਮਨ ਦੀ ਮਤ ਬੋਲਦੀ ਹੈ ਇੱਕ ਪਾਸੇ ਫਿਰ ਉਹਦੇ 1430 ਅੰਗ ਬਿਆਨ ਕਰਦੇ ਆ ਕਿ ਜਿਹੜੇ ਦੇ ਜਿੱਦੇ ਸਾਹ ਪੂਰੇ ਹੋ ਗਏ ਨਾ ਮੈਂ ਲੈ ਕੇ ਜਾਣਾ ਮੈਂ ਇੱਕ ਵੀ ਨਹੀਂ ਦੇਣਾ ਇਹ ਬਹੁਤ ਵੱਡੀ ਚਰਚਾ ਹੈ ਹਜ਼ੂਰ ਕਿ ਸੱਚ ਫਿਰ ਕਿਹੜੇ ਪਾਸੇ ਨੂੰ ਜਾਈਏ ਇਸੇ ਕਰਕੇ ਰੰਗ ਕਰਤਾਰ ਦੇ ਹੈ ਸਮਝੋ ਹੀ ਬਾਹਰ ਹੈ ਵੇਖ ਭਾਈ ਬਾਲਿਆ ਤੂੰ ਰੰਗ ਕਰਤਾਰ ਦੇ ਵੇਖ ਭਾਈ ਉਹ ਬਾਲਿਆ ਤੂੰ ਰੰਗ ਕਰਤਾਰ ਦੇ ਵੇਖ ਭਾਈ ਉਹ ਬਾਲਿਆ ਤੂੰ ਰੰਗ ਕਰਤਾਰ ਦੇ ਵੇਖ ਭਾਈ ਉਹ ਬਾਲਿਆ ਰੰਗ ਚੋਪਰਾ ਕਰਤਾਰ ਦੇ ਵੇਖ ਭਾਈ ਉਹ
ਦਸਾਂ ਦਸਾਂ ਦੇ ਦੋਤੇ ਬਣ ਕੇ ਵੀ ਬਾਪੂ ਜੀ ਇਹਨਾਂ ਵੀਹਾਂ ਦਾ ਹੋਕਾ ਸ਼ੁਕਰੀਆ ਥੈਂਕ ਯੂ ਇਹਨਾਂ ਵੀਹਾਂ ਦੀ ਬਾਤ ਕਰਕੇ ਬੂਟੇ ਹਰੇ ਵਜੇੜੇ ਕਦੇ ਵੀ ਸੁੱਕਦੇ ਨਾ ਸੁੱਕਦੇ ਨਾ ਬੱਲੇ ਬਾਬਾ ਤੇਰੇ ਤੇ ਤੇਰੇ ਬੀਵੀ ਮੁੱਕਦੇ ਨਾ ਬੱਲੇ ਬਾਬਾ ਤੇਰੇ ਤੇ ਤੇਰੇ ਬੀਵੀ ਮੁੱਕਦੇ ਨਾ ਬੱਲੇ ਬਾਬਾ ਤੇਰੇ ਤੇ ਤੇਰੇ ਬੀਵੀ ਮੁੱਕਦੇ ਨਾ ਹੱਥ ਜੋੜ ਕੇ ਬੇਨਤੀ ਹੈ ਕਿ ਪੈਸੇ ਮੈਨੂੰ ਜਿੰਨੇ ਚਾਹੀਦੇ ਸੀ ਮੈਂ ਮੰਗ ਕੇ ਲੈ ਲਏ ਪਹਿਲਾਂ ਹੁਣ ਹੋਰ ਨਹੀਂ ਚਾਹੀਦੇ ਬੇਨਤੀ ਹੈ ਮੇਰੀ ਹੱਥ ਜੋੜ ਕੇ ਮੈਂ ਉਸ ਚੀਜ਼ ਦੀ ਕਦਰ ਕਰਦਾ ਕਿ ਤੁਸੀਂ ਸਭ ਇਹਨਾਂ ਸ਼ਬਦਾਂ ਦਾ ਸਤਿਕਾਰ ਕਰਦੇ ਹੋ ਪਿਆਰ ਕਰਦੇ ਹੋ ਪਰ ਹੁਣ ਪੈਸੇ ਵਾਲਾ ਓਨੈਸਟਲੀ ਕਹਿੰਦਾ ਕਿ ਪੈਸੇ ਨਹੀਂ ਹੋਰ ਚਾਹੀਦੇ ਹੁਣ ਬੈਠ ਕੇ ਇਸ ਸਮੇਂ ਨੂੰ ਮਾਣੀਏ ਬਸ ਸਮਾਂ ਇਹੀ ਕਹਿੰਦਾ ਹੈ ਬਾਬਾ ਤੇਰੇ ਵੇ ਤੇਰੇ ਬੀਵੀ ਮੁੱਕਦੇ ਨਾ ਅੱਲੇ ਬਾਬਾ ਤੇਰੇ ਵੇ ਤੇਰੇ ਬੀਵੀ ਮੁੱਕਦੇ ਨਾ ਅੱਲੇ ਬਾਬਾ ਤੇਰੇ ਵੇ ਤੇਰੇ ਬੀਵੀ ਮੁੱਕਦੇ ਨਾ ਅੱਲੇ ਬਾਬਾ ਤੇਰੇ ਵੇ ਤੇਰੇ ਬੀਵੀ ਮੁੱਕਦੇ ਨਾ ਇੱਕ ਤਾਂ ਸੱਜਣ ਜਿਹੜਾ ਮੂੰਹ ਤੇ ਗੱਲ ਕਹਿ ਦੇਵੇ ਇੱਕ ਤਾਂ ਸੱਜਣ ਜਿਹੜਾ ਮੂੰਹ ਤੇ ਗੱਲ ਕਹਿ ਦੇ ਉਹ ਜਿਹੜਾ ਚੰਗੀ ਮਾੜੀ ਕਹਿ ਦੇ ਬਾਈ ਜੀ ਇੱਕ ਤਾਂ ਸੱਜਣ ਉਹ ਜਿਹੜਾ ਮੂੰਹ ਤੇ ਗੱਲ ਕਹਿ ਦੇਵੇ ਪਰ ਉਹਨਾਂ ਦਾ ਕੀ ਕਰਾਂ ਉਹਨਾਂ ਦਾ ਕੀ ਕਰਾਂ ਜਿਹੜੇ ਚੂੰਡ ਚੂੰਡ ਮਾਰਦੇ ਉਹਨਾਂ ਦਾ ਕੀ ਕਰਾਂ ਜਿਹੜੇ ਚੂੰਡ ਚੂੰਡ ਮਾਰਦੇ ਵੇਖ ਭਾਈ ਉਹ ਬਾਲਿਆ ਰੰਗ ਕਰਤਾਰ ਦੇ ਖਿਡਾਰੀ ਛੇਤੀ ਨਹੀਂ ਉਹ ਹਾਰਦੇ ਵੇਖ ਭਾਈ ਉਹ ਬਾਲੇ
ਆ ਬੇੜਿਓ ਇਹ ਦੁਨੀਆ ਗੱਲਾਂ ਜੋਗੀ ਰਹਿ ਗਈ ਇਹ ਦੁਨੀਆ ਗੱਲਾਂ ਜੋਗੀ ਰਹਿ ਗਈ ਹੋਰਾਂ ਦੇ ਚੁੱਲ੍ਹੇ ਤੇ ਜਾਵੇਗੀ ਇਹ ਦੁਨੀਆ ਗੱਲਾਂ ਜੋਗੀ ਰਹਿ ਗਈ ਹੋਰਾਂ ਦੇ ਚੁੱਲ੍ਹੇ ਤੇ ਜਾਵੇਗੀ ਹੁਣ ਇਹ ਧਰਮਾਂ ਪਿੱਛੇ ਪੈ ਗਈ ਧਰਮਾਂ ਪਿੱਛੇ ਪੈ ਗਈ ਸਿਆਣਪ ਸਿਰ ਨੂੰ ਚੜ ਗਈ ਆ ਤੂੰ ਜਿਹਨੂੰ ਅੱਖਾਂ ਪਈ ਵਿਖਾਉਂਦੀ ਉਹਦੀ ਤਾਂ ਪਹਿਲਾਂ ਹੀ ਲੜ ਗਈ ਆ ਅੱਖਾਂ ਪਈ ਵਿਖਾਉਂਦੀ ਉਹਦੀ ਤਾਂ ਪਹਿਲਾਂ ਹੀ ਲੜ ਗਈ ਆ ਨਾਲ ਫਕੀਰਾਂ ਉਹਦੀ ਲੜਕੀ ਨਾਲ ਫਕੀਰਾਂ ਜਿੱਥੇ ਗਾਉਂਦੀਆਂ ਮਸਤ ਜ਼ਮੀਰਾਂ ਉਹਦੀ ਲੜਕੀ ਉਹ ਨਾਲ ਫਕੀਰਾਂ ਜਿੱਥੇ ਗਾਉਂਦੀਆਂ ਮਸਤ ਜ਼ਮੀਰਾਂ ਰਾਂਝਾ ਰੱਬ ਤੇ ਰੂਹਾਂ ਹੀਰਾ ਰਾਂਝਾ ਰੱਬ ਤੇ ਰੂਹਾਂ ਹੀਰਾ ਖੇਡ ਵਖਿਆ ਖੇਡ ਤਸੱਲੀ ਦੀ ਤੂੰ ਭੀੜ ਚ ਫਸਦੀ ਜਾਵੇਂ ਕਮਲੀਏ ਖੇੜੀਏ ਕੱਲੀ ਦੀ ਪੀਰਤ ਫਸਦੀ ਜਾਵੇ ਕਮਲੀਏ ਕਿਹੜੇ ਇਕੱਲੀ ਦੀ ਪੀਰਤ ਫਸਦੀ ਜਾਵੇ ਕਮਲੀਏ ਕਿਹੜੇ ਇਕੱਲੀ ਦੀ ਹਾਏ ਪੀਰਤ ਫਸਦੀ ਜਾਵੇ ਕਮਲੀਏ ਕਿਹੜੇ ਇਕੱਲੀ ਦੀ ਪੀਰਤ ਫਸਦੀ ਜਾਵੇ ਕਮਲੀਏ ਕਿਹੜੇ ਇਕੱਲੀ ਦੀ ਹਾਏ ਪੀਰਤ ਫਸਦੀ ਜਾਵੇ ਕਮਲੀਏ ਕਿਹੜੇ ਇਕੱਲੀ ਦੀ ਮਿਲਣਾ ਚਾਹੀਏ ਸਾਧ ਤੋਂ ਸੰਗ ਨਾਲੀ ਜਾ ਕੋਏ ਬਾਬਾ ਜੀ ਕਹਿੰਦੇ ਮਿਲਣੇ ਜਾਈਏ ਸਾਧ ਕੋ ਸੰਗ ਨਾਲੀ ਜਾ ਕੋਏ ਪਾਛੇ ਪਾਵਨਾ ਕੀਜੀਏ ਆਗੇ ਹੋਏ ਸੋ ਹੋਏ ਆਗੇ ਹੋਏ ਸੋ ਹੋਏ ਫਕੀਰਾ ਆਗੇ ਹੋਏ ਸੋ ਹੋਏ ਆਗੇ ਹੋਏ ਸੋ ਹੋਏ ਫਕੀਰਾ ਆਗੇ ਹੋਏ ਸੋ ਹੋਏ ਆਗੇ ਹੋਏ ਸੋ ਹੋਏ ਫਕੀਰਾ ਆਗੇ ਹੋਏ ਸੋ ਹੋਏ ਦਾਤਿਆਂ ਦੀ